हाँ जी नमस्कार जी, स्वागत है ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ ਟੀਚਿੰਗ ਗੁਰੂ ਦੇ ਉੱਤੇ। ਤਾਂ ਜਿਹਦਾ ਤੁਹਾਨੂੰ ਇੰਤਜ਼ਾਰ ਸੀਗਾ ਕਿ ਟਾਈਪਿੰਗ ਟੈਸਟ ਕਦੋਂ ਹੋਣਾ, ਪੀਟੀ ਪਲੱਸ ਬੀ ਕਲਰਕ ਦੇ ਜਿਹੜੇ ਐਗਜ਼ਾਮ ਹੋਏ ਸੀਗੇ, ਤਾਂ ਉਹਨਾਂ ਦੀ ਜਿਹੜੀ ਟਾਈਪਿੰਗ ਟੈਸਟ ਹੈ ਉਹਦੀ ਜਿਹੜੀ ਡੇਟ ਆ ਚੁੱਕੀ ਹੈ। ਤੁਸੀਂ ਇੱਥੇ ਤੁਸੀਂ ਦੇਖ ਸਕਦੇ ਹੋ ਇਸ਼ਤਿਹਾਰ ਨੰਬਰ 17 2021 ਕਲਰਕ, 18 2021 ਕਲਰਕ ITI, 19 2021 ਕਲਰਕ ਲੇਖਾ ਅਤੇ ਇਸ਼ਤਿਹਾਰ ਮਿਤੀ 2/12/2022 ਨੂੰ ਅਧੀਨ ਪ੍ਰਕਾਸ਼ਿਤ ਕਲਰਕਾਂ ਦੀਆਂ ਅਸਾਮੀਆਂ ਦਾ ਟਾਈਪਿੰਗ ਟੈਸਟ ਜਿਹੜਾ ਹੈਗਾ 22/7/2022 ਤੋਂ ਸ਼ੁਰੂ ਹੋਵੇਗਾ। ਇਸ ਟੈਸਟ ਸੰਬੰਧੀ ਡਿਟੇਲਡ ਸੂਚਨਾ ਬਾਅਦ ਵਿੱਚ ਬੋਰਡ ਦੀ ਵੈਬਸਾਈਟ 'ਤੇ ਅਪਲੋਡ ਕੀਤੀ ਜਾਵੇਗੀ। ਡੇਟ ਦੇਖ ਸਕਦੇ ਹੋ ਤੁਸੀਂ ਇੱਥੇ 5/7/2022, ਯਾਨੀ ਕਿ ਜਿਹੜੀਆਂ ਵੀ ਤੁਹਾਡੀਆਂ ਪਹਿਲਾਂ ਜਿਹੜਾ ਪੇਪਰ ਲਏ ਗਏ ਸੀਗੇ ਜੀ, ਉਹਨਾਂ ਦਾ ਜਿਹੜਾ ਟਾਈਪਿੰਗ ਟੈਸਟ ਹੈ ਉਹ ਹੁਣ 22/7/2022 ਨੂੰ ਹੋਣ ਵਾਲਾ ਹੈ। ਤਾਂ ਤੁਸੀਂ ਜਿਹੜੀ ਵੀ ਆਪਣੀ ਤਿਆਰੀ ਕਰ ਰਹੇ ਹੋ ਉਹ ਆਪਣੀ ਤਿਆਰੀ ਜਿਹੜੀ ਹੈਗੀ ਜਾਰੀ ਰੱਖੋ। ਇੰਗਲਿਸ਼ ਪੰਜਾਬੀ ਦੋਨਾਂ ਦਾ ਜਿਹੜਾ ਟਾਈਪਿੰਗ ਟੈਸਟ ਹੋਊਗਾ 30 ਵਰਡ ਪਰ ਮਿੰਟ ਵਿਦ 92% ਐਕੂਰੇਸੀ ਦੇ ਨਾਲ ਤੁਹਾਡਾ ਜਿਹੜਾ ਹੈਗਾ ਉਹ ਕਲੀਅਰ ਹੋਣਾ ਚਾਹੀਦਾ ਹੈ। ਨੰਬਰ ਦੀ ਚਿੰਤਾ ਨਾ ਕਰੋ, ਜਿੰਨੇ ਮਰਜ਼ੀ ਤੁਹਾਡੇ ਨੰਬਰ ਨੇ, ਪਰ ਟਾਈਪਿੰਗ ਟੈਸਟ ਜਿਹੜਾ ਹੈਗਾ ਤੁਸੀਂ ਉਹਦੇ ਉੱਤੇ ਫੋਕਸ ਕਰੋ ਹੁਣ, ਕਿਉਂਕਿ ਦੇਖੋ ਨੰਬਰ ਤਾਂ ਚੇਂਜ ਨਹੀਂ ਹੋ ਸਕਦੇ, ਪਰ ਟਾਈਪਿੰਗ ਟੈਸਟ ਦੇ ਵਿੱਚ ਇਹ ਹੈ ਜੇਕਰ ਤੁਸੀਂ ਕਰ ਲੈਂਦੇ ਹੋ ਕਲੀਅਰ ਅਤੇ ਬਾਕੀਆਂ ਤੋਂ ਨਹੀਂ ਹੋਇਆ ਤਾਂ ਤੁਹਾਡਾ ਨੰਬਰ ਪੈਣ ਦੇ ਚਾਂਸਿਸ ਵੱਧ ਜਾਣਗੇ। ਠੀਕ ਹੈ ਜੀ, ਤੁਸੀਂ ਸਾਰੇ ਆਪਣੀ ਜਿਹੜੀ ਟਾਈਪਿੰਗ ਟੈਸਟ ਦੀ ਤਿਆਰੀ ਕਰੋ। ਕਿਸੇ ਨੇ ਵੀ ਇਹਦੇ ਰਿਲੇਟਡ ਕੁਝ ਪੁੱਛਣਾ ਹੋਵੇ ਤਾਂ ਨੀਚੇ ਕਮੈਂਟ ਕਰਕੇ ਪੁੱਛ ਸਕਦੇ ਹੋ। ਧੰਨਵਾਦ।